मेरा नाम रणदीप सिंह कोहली है ते मैं पंजाब प्रेसिडेंट हाँ वर्ल्ड बुक ऑफ रिकॉर्ड्स लंडन दा ते एक पंजाब दा नागरिक होने दे नाते एक समझ लो ये अहुदा दिता है अपना वर्ल्ड बुक ऑफ रिकॉर्ड्स ने ते असी यही चीज़ां इत्थे देखते रहने कि साढ़े पंजाब दे विच किहड़े ऐसे जिन्हों कह सकते हैं कि असी हीरे हैगे है जिहड़े मतलब अपने लिए तो काम कर ही रहे हैं प्लस दुनिया नूं भी बहुत वड्डी इंस्पिरेशन ते मोटीवेशन दे रहे हैं। उन्हां चों ही एक साढ़े अपना सत्कारयोग फौजा सिंह जी जो कि बहुत ही तुसी आप देख सकते हो कि 110 साल की उम्र के भी इन्ने यंग ते इन्ने एक्टिव लगते हैं ते उन्हां दी जिहड़ी अपना चीज़ां नूं देखदे होए उन्हां दे वर्ल्ड रिकॉर्ड्स देखदे होए साडी संस्था ने एक अपना डिसीजन लिया सीगा काफ़ी देर तो कि असी इन्हां नूं वर्ल्ड बुक ऑफ रिकॉर्ड्स वालों असी ऑनर जिहड़ा सर्टिफिकेट असी प्रदान करांगे जिसका मतलब हैगा कि उन्हां दी लाइफ दे विच जिन्नियां भी अचीवमेंट सीगियां उन्हां दा एक निचोड़ है जिहड़ा सर्टिफिकेट अज्ज असी दित्ता है ਇਹਦੇ ਵਿੱਚ ਉਹਨਾਂ ਦੀ ਜਿਹੜੀ 110 ਸਾਲ ਦੀ ਉਮਰ ਤੱਕ ਵੀ ਅੱਜ ਵੀ ਜੇ ਉਹ ਜਿਹੜੇ ਉਹ ਰਿਕਾਰਡ ਬਣਾ ਰਹੇ ਨੇ ਜਿਹੜੀ ਉਹ ਆਪਣੀ ਫਿਟਨੈਸ ਕਰਕੇ ਆਪਣਾ ਰਨਿੰਗ ਕਰ ਰਹੇ ਨੇ ਮੈਰਾਥਨ ਦੇ ਵਿੱਚ ਜਾ ਰਹੇ ਨੇ ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਅੱਜ ਜਿਹੜਾ ਵਰਲਡ ਬੁੱਕ ਆਫ ਰਿਕਾਰਡਸ ਨੇ ਫੈਸਲਾ ਲਿਆ ਅਤੇ ਅੱਜ ਸਾਨੂੰ ਇਹ ਜ਼ਿੰਮੇਵਾਰੀ ਲਗਾਈ ਸੀਗੀ ਕਿ ਤੁਸੀਂ ਫੌਜਾ ਸਿੰਘ ਜੀ ਦੇ ਰਿਹਾਇਸ਼ ਵਿੱਚ ਜਾ ਕੇ ਉਹਨਾਂ ਨੂੰ ਇਹ ਸਰਟੀਫਿਕੇਟ ਜਿਹੜਾ ਦੇ ਕੇ ਆਓ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਬੜਾ ਖੁਸ਼ ਹਾਂ ਇੰਨੇ ਬੰਦੇ ਮੇਰਾ ਮਾਣ ਕਰਨ ਆਏ ਪੰਜਾਬ ਦੇ ਵਿੱਚ ਪੰਜਾਬ ਦਾ ਬੰਦਾ ਕਰਕੇ ਮੈਂ ਦੌੜ ਸਭ ਪ੍ਰਾਪਤੀਆਂ ਭਾਵੇਂ ਲਾਂਭੇ ਕੀਤੀਆਂ ਪਰ ਇੱਕ ਗੱਲ ਹੈ ਪੰਜਾਬ ਵੀ ਮੈਂ ਹਰ ਸਾਲ ਕੋਈ ਬੰਦਾ ਇਹੋ ਜਿਹਾ ਨੇ ਦੋ ਵਾਰ ਵੀ ਆਉਣਾ ਇੱਕ ਵਾਰ ਤਾਂ ਜ਼ਰੂਰ ਆਉਣਾ ਪੰਜਾਬ 'ਚ ਵੀ ਪੰਜਾਬ 'ਚ ਵੀ ਮੈਂ ਜਿੱਥੇ ਸੱਦਿਆ ਦੌੜ ਸ਼ੁਰੂ ਕੀਤੀ। ਇੱਕ ਗੱਲ ਹੋਰ ਮੈਂ ਖੁਸ਼ੀ ਕਰਦਾ ਉੱਧਰ ਬੰਦੇ ਅਮਰੀਕਾ ਕੈਨੇਡਾ ਨਾਲ ਬਲੈਕ ਨੇੜੇ ਆ ਆਮ ਜਾਂਦੇ ਆ ਬਿਮਾਰ ਕੋਈ ਡਾਕਟਰ ਜਾਂਦਾ ਆਹ ਖਾਓ ਜੀ ਆਹ ਖਾਓ ਜੀ ਕੋਈ ਕੁਛ ਜਾਂਦਾ ਅੱਜ ਤਾਂ ਹੀ ਮੈਂ ਸਟੇਜ ਦੇ ਕਿਸੇ ਨੂੰ ਨਹੀਂ ਕਿਹਾ ਵੀ ਦੌੜੋ ਜੀ ਕਿਸੇ ਨੂੰ ਨਹੀਂ ਕਿਹਾ। ਮੈਰਥਨਾਂ ਲੱਗਣ ਲੱਗ ਪਈਆਂ ਪੰਜਾਬ 'ਚ ਵੀ ਪੰਜਾਬ 'ਚ ਵੀ ਤੁਰਨ ਲੱਗ ਪਏ ਲੋਕ ਨਾ ਉੱਧਰ ਨਾ ਇੱਧਰ ਮੈਂ ਸਟੇਜ 'ਤੇ ਖੜ੍ਹੇ ਹੋ ਕੇ ਨਹੀਂ ਕਿਹਾ ਵੀ ਦੌੜਨਾ ਚਾਹੀਦਾ ਹੈ ਨਹੀਂ ਤਾਂ ਹਰ ਕੋਈ ਬੰਦਾ ਉੱਥੇ ਜਾਂਦਾ ਨਵਾਂ ਲੈਕਚਰ ਕਰਦਾ ਐਂ ਕਰੋ ਜੀ ਐਂ ਕਰੋ ਜੀ। ਮੈਂ ਇਸ ਗੱਲ ਦਾ ਬੜਾ ਖੁਸ਼ ਹਾਂ ਵੀ ਪਬਲਿਕ ਕਹਿਣ ਤੋਂ ਬਗੈਰ ਜਿੱਦਾਂ ਹੈ ਨਾ ਕਿਵੇਂ ਦਵਾਈ ਦੀ ਮਸ਼ਹੂਰੀ ਕਰਨੀ ਹੋਵੇ ਜਾਂ ਕਿੱਦਾਂ ਜਾ ਕੇ ਬਲੈਚ ਪਹਿਲਾਂ ਜਾਂਦੇ ਆ ਗੁਰਦੁਆਰਿਆਂ 'ਚ ਕਰਦੇ ਆ ਕਹਿਣ ਤੋਂ ਬਗੈਰ ਆ ਰਾਹ ਜਾਂਦਾ ਮੇਰੇ ਕੋਲ ਦੀ ਕੁੜੀਆਂ ਨਿਕਲਦੀਆਂ ਸਵੇ ਤਿਉਹਾਰ ਨੂੰ ਤੁਰਨ ਦੂਰ ਤਾਂ ਹੀ ਅਤੇ ਸੜਕ 'ਚ ਤਾਂ ਹੁਣ ਬੜਾ ਨਹੀਂ ਹੁੰਦਾ ਹੁੰਦਾ ਹੋਰ ਮੈਂ ਦੇਖਿਆ ਮੁਲਕਾਂ ਦੇ ਵਿੱਚ ਇੱਥੇ ਪੰਜਾਬ 'ਚ ਵੀ ਮੈਰਥਨਾਂ ਲੱਗਦੀਆਂ ਕੋਈ ਜਾਣਦਾ ਸੀ ਮੈਂ ਨਹੀਂ ਕੋਈ ਕਹਿ ਦੇਵੇ ਸਟੇਜ 'ਤੇ ਕਿਹਾ ਹੋਊ ਨਾ ਉੱਧਰ ਨਾ ਇੱਧਰ ਮੈਂ ਤਾਂ ਇੰਨੀ ਬੜੀ ਖੁਸ਼ ਹਾਂ ਚਲੋ ਮਰਨਾ ਸਾਰਿਆਂ ਨੇ ਹਾਂ ਪਰ ਦੁਨੀਆ ਨੂੰ ਚੰਗੇ ਕੰਮ 'ਤੇ ਇਹ ਲੱਗ ਗਈ ਜਿਹੜਾ ਕੋਈ ਲੱਗ ਗਿਆ ਚੰਗੇ ਕੰਮ 'ਤੇ ਲੱਗ ਗਿਆ ਜੇ ਨਹੀਂ ਲੱਗਣਾ ਤਾਂ ਭਾਵੇਂ ਜੋ ਮਰਜ਼ੀ ਕਹੀ ਆ ਲੱਗਣਾ ਨਹੀਂ ਚੰਗਿਆ ਕੰਮਾਂ ਤੁਰਨਾ ਚਾਹੀਦਾ ਜਾਂ ਕੋਈ ਇੱਕ ਚੀਜ਼ ਆ ਕੋਈ ਲਾਲਚ ਨਹੀਂ ਉੱਥੇ ਵੀ ਇੱਕ ਕਾਪਟ ਗੁਰਦੁਆਰੇ ਬਹੁਤ ਤਕੜੀ ਮੇਰੀ ਫੋਟੋ ਨਹੀਂ ਭਰੀ ਗੁਰਦੁਆਰਾ ਢਾਹ ਕੇ ਨਵਾਂ ਬਣਾਇਆ ਤਿੰਨ ਬੋਰੇ ਭਰੇ ਉਹ ਹੁਣ ਉਹ ਗੁਰਦੁਆਰੇ ਕਾਪਟ ਬਣਨੀ ਸੀ ਮੇਰੀ ਉਹ ਪਾਲਟੀਆਂ ਬਣ ਗਈਆਂ ਅਤੇ ਫੌਜਾਂ ਹਿੰਦੀ ਕਾਪਟ ਹੋਰ ਵੀ ਲੋਕ ਕਹਿੰਦੇ ਸਾਡੀ ਬਣੇ ਉਹ ਹੁਣ ਬੋਰੇ ਭਰ ਕੇ ਰੱਖੇ ਹੋਏ ਆ ਡੇਢ ਦੋ ਕਿਲਾਈ ਥਾਂ ਦਿੱਤਾ ਇੱਕ ਪਾਰਕ ਜਿੱਥੇ ਮੈਂ ਟ੍ਰੇਨਿੰਗ ਕਰਦਾ ਉੱਥੇ ਮੇਰੀ ਬਿਲਡਿੰਗ ਬਣ ਲੱਗੀ ਆ ਉੱਥੇ ਉਹ ਕਾਪਟ ਜਿੱਥੇ ਮੈਂ ਪੈਰ ਪਾ ਲਿਆ ਜਿੱਥੇ ਮੈਂ ਟ੍ਰੇਨਿੰਗ ਕਰਦਾ ਸੀ ਨਾ ਦੋ ਢਾਈ ਮੇਲ ਸਕੂਲ ਦੁਆਲੇ ਉੱਥੇ ਉਨਾ ਥਾਂ ਪੱਧਰਾ ਕਰਦਾ ਉਹ ਨਹੀਂ ਉੱਥੇ ਨਾਲ ਲੱਗਦਾ ਜਗ੍ਹਾ ਦੇ ਕਿੱਦਾਂ ਕੀ ਜਿਹੜਾ ਕਿਸਾਨਾਂ ਦਾ ਦਿੱਲੀ ਵਿੱਚ ਸੰਘਰਸ਼ ਚੱਲਣ ਦਿਆ ਉਹਦੇ ਬਾਰੇ ਕੀ ਉਹ ਤਾਂ ਹੈਰਾਨ ਦੀ ਗੱਲ ਹੈ ਮੋਦੀ ਵੀ ਹੀ ਦਾ ਮਾਰਿਆ ਆ ਇੱਕ ਗੱਲ ਹੋਰ ਆ ਮੈਂ ਤਾਂ ਇਹ ਵੀ ਕਹਿੰਦਾ ਅੱਗੇ ਗੌਰਮੈਂਟ ਅੱਗੇ ਵੀ ਤੁਹਾਨੂੰ ਦੱਸ ਰਿਹਾ ਬਣਾਉਂਦੀ ਹੁੰਦੀ ਸੀ ਅਫਸਰ ਕਿਸੇ ਨੂੰ ਇਹ ਟੱਬਰੇ ਵਾਲਾ ਜਾਂ ਇਹ ਲੰਬੜਦਾਰ ਬਣਾਵਾਂ ਸਪੈਸ਼ਪੋਰ ਜਾਂ ਜਲਦਾ ਉਹ ਮੋਦੀ ਦਾ ਕੋਈ ਤਰਸੀ ਨਹੀਂ ਦਿਲ ਦੇ ਵਿੱਚ ਦੁਨੀਆ ਇੰਨੀ ਮਰਦੀ ਜਾਂਦੀ ਆ ਇੰਨੀ ਮਰ ਗਈ ਆ ਤੂੰ ਮੈਂ ਜਾਣ ਦੇਵਾਂ ਉਹਦੇ ਦਿਲ 'ਚ ਕੋਈ ਤਰਸ ਹੀ ਨਹੀਂ
हुण इन्नी गल है, दुनिया बहुत मरी आ, मरिया मोदी भी नाल ही आ। ये जीना की आ, जिस बंदे दा उत्थे भी पिट पटाका हुंदा, अग लगदी आ, लगदी कि नहीं अग। हुण दसो, मैं हट गया दौड़न भी, तुसीं मेरे आए आ, घर आए आ, फोटो किते दी किते जानी आ। ये मरियो बुढ़े दा भी सत्कार होना, वह सारे जीने नूं फूकण दे होए आ गल आ। ये ना कि आप कहने मोदी जी ए आथर बन गया, आथर नहीं बनया, उस खेज रल गया। हक ते सच दी खबर ले लाइक ते सब्सक्राइब करो पंजाब दा नंबर 1 डिजिटल न्यूज़ चैनल द फैक्ट न्यूज़।